राजस्थान के बस्सी चित्तौड़गढ़ से 6 मई से बाबा बर्फानी के दर्शनों हेतु पैदल यात्रा पर निकले युवक बनवारी लाल और मनोज जंगियर का 32वें दिन श्रीदेवी तालाब मंदिर में पहुंचकर माथा टेक आशीर्वाद प्राप्त किया। इस मौके पर श्रीदेवी तालाब मंदिर प्रबंधक कमेटी के प्रधान शीतल विज, कोषा अध्यक्ष पविंदर बहल, विनोद गुप्ता की ओर से उन्हें मां की चुनरी देकर सम्मानित भी किया गया। इस मौके पर यश चड्डा, अजय लाली, भूषण कोहली, लक्की, अमित भाटिया, राकेश भाटिया, राजेंद्र लक्की, संजीव लक्की सहित अन्य भक्तजन भी मौजूद रहे। जालंधर से हलचल के लिए कैमरामैन सुदेश भगत की रिपोर्ट। जय बोले। कितने दिन से आप राजस्थान से चले हुए और कितने दिन का ये आप एक टारगेट लेके चले कि इतने दिन में श्री अमरनाथ यात्रा के लिए पहुंच जाऊंगा? जी सर, मैं क्या मेरे को आज 32 दिन हो गए, 6 तारीख से निकला हूँ मैं, और मेरे को 51 दिन का मैंने लक्ष्य रखा था कि 51 दिन में मैं पहलगाम पहुँच जाऊँ, और फिर बाबा की इच्छा जो भी कितने दिन बचा थे। क्या गांव का क्या नाम आपने? मेरे गांव का नाम बस्सी है जी। मैं चित्तौड़गढ़ जिला लगता है मेरे, और राजस्थान का रहने वाला हूँ। पहले भी कभी आपने कोई यात्रा ऐसे पैदल की? हाँ की ना, पर पैदल तो नहीं की थी मैंने, लेकिन गाड़ी से गया। तो मन में कैसे आ गया कि श्री अमरनाथ यात्रा करनी चाहिए? मेरे मन में 2022 को वो जो त्रासदी हुई थी ना सर, उसमें क्या कि हम मेरे गांव से हम 41 बंदे थे, तो उसमें से हम तो 1 घंटा पहले निकल गए थे, और वहां पे 5-6 बंदे हमारे वहां पे ऊपर रह गए थे। तो मैंने भोलेनाथ से प्रार्थना की कि जो भी भक्त है जो वहाँ से सुरक्षित नीचे आ जाए, और हम 41 जने हम गाँव सुरक्षित पहुँच जाए, और कोई जनहानि ना हो, और कभी भविष्य में ऐसी त्रासदी ना आए, मतलब प्रभु के स्थान पे, यही कामना को लेकर मैंने वहां से उसी दिन से संकल्प लिया था कि मैं पैदल यात्रा करूंगा। सिद्ध शक्तिपीठ श्री देवी तालाब मंदिर की ओर से मासिक भजन संध्या का आयोजन मंदिर के पवन भवन में किया गया, जिसमें प्रसिद्ध भजन गायक वरुण मदान एंड पाटी ने माँ भगवती का गुणगान किया। इस भजन संध्या में श्री देवी तालाब मंदिर के प्रधान शीतल विज, कैशियर पविंदर बहल, विनोद गुप्ता, राकेश गुप्ता, नरेश सहगल, अशोक भंडारी, राकेश सहगल, अजय लाली, यश चड्डा, लक्की शर्मा, अर्जुन मल्होत्रा, सुदेश शर्मा, संदीप थापर, अंकित थापर, नीरज मित्तल, रॉकी बाहरी, शिवतंत्र शर्मा, अश्वनी हांडा, अमृत अरोड़ा, अश्वनी कपूर, विपन अग्रवाल, महेश सेठी सहित असंख्य भक्तजन मौजूद थे। जालंधर से हलचल के लिए कैमरामैन सुदेश भगत की रिपोर्ट। Yeah.
जालंधर के मकसूदा बाईपास के पास स्थित खुहरैन कॉलोनी में एनजीओ दिशादीप ने क्लीन जालंधर ग्रीन जालंधर के उद्देश्य से पर्यावरण दिवस के अवसर पर 100 पेड़ लगाए। दिशादीप के संस्थापक और प्रमुख लायन एस एम सिंह ने पर्यावरण की देखभाल के महत्व पर जोर दिया। उन्होंने कहा कि वैश्विक तापमान में वृद्धि हो रही है और जालंधर में तापमान 50 डिग्री सेल्सियस तक पहुंच गया है, जो हमारे लिए बहुत चिंताजनक है। सिंह ने बताया कि लोग पेड़ लगाने के बजाय पेड़ों की कटाई कर रहे हैं। उन्होंने चेतावनी दी है कि अगर ऐसा ही चलता रहा तो वो समय दूर नहीं है जब लोगों के अंतिम संस्कार के लिए लकड़ी भी नहीं बचेगी। उन्होंने अंत में कहा कि पर्यावरण को बचाने के लिए अधिक से अधिक पेड़ लगाएं। यह पहल पर्यावरण संरक्षण के प्रति दिशादीप की प्रतिबद्धता को दर्शाती है और लोगों को पेड़ लगाने के महत्व के बारे में जागरूक करती है। जालंधर से हलचल के लिए कैमरामैन रजनीश शर्मा की रिपोर्ट। मैं जितेंद्र पाल बोल रहा जी, खुहरैन कॉलोनी शोक विहार के नेड़े खड़े हैं। अज समाज सेवी संस्था जी दिशादीप है, वो वालों एनवायरमेंट डे के समर्पित कुछ अपने साथियों के जन्मदिन लैके पौधे जलाए जा रहे हैं। मौजूदा हालात जोड़े पिछले समय से देखे भी कणक के नाड़ अग लगी है, लोगों ने बूटे जोड़े बहुत व्डे पद्धर से वो बूटियां नुकसान पहुँचाया, पर कुछ संस्थावां ते कुछ लोग जिहड़े आ वातावरण प्रति जिहड़े वातावरण नूं बहुत प्रेम करदे आ उहनूं बचाउण लई लगातार जिहड़ा काम कर रहे आ, उहनां विच ही दिशादीप जिहड़ी संस्था आ आउंदी आ जिहड़े लगातार थां थां दे उत्ते पौधे लाउंदे आ। इस एरिए दे विच खास करके इहनां ने काफ़ी जिहड़े पौधे पिछले समें च लाए आ, अज वी उसी मुहिम दे तहत जिहड़े पौधे लाए जा रहे आ। इहदे विच कई तरहां दे पौधे आ जिहनां विच फलदार पौधे वी आ ते छांदार पौधे वी आ। ਸਾਨੂੰ ਸਾਰਿਆਂ ਨੂੰ ਵਾਤਾਵਰਨ ਜੇ ਬਚਾ ਕੇ ਰੱਖਣਾ, ਸ਼ੁੱਧ ਰੱਖਣਾ, ਆਉਣ ਵਾਲੀਆਂ ਪੀੜ੍ਹੀਆਂ ਲਈ ਜੇ ਵਧੀਆ ਵਾਤਾਵਰਨ ਦੇਣਾ ਤਾਂ ਸਾਨੂੰ ਪੌਦੇ ਜਿਹੜੇ ਆ ਬਹੁਤ ਲਾਉਣੇ ਪੈਣਗੇ।
ਕਿਉਂਕਿ ਜੰਗਲਾਂ ਦੀ ਜਿਹੜੀ ਸਮਰੱਥਾ ਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਘੱਟ ਚੁੱਕੀ ਆ। 2% ਦੇ ਕਰੀਬ ਜਿਹੜਾ ਪੰਜਾਬ 'ਚ ਜੰਗਲ ਆ, ਜਦੋਂ ਕਿ ਪਹਿਲੇ ਸਮਿਆਂ ਦੇ ਵਿੱਚ ਇਸ ਤੋਂ ਕਈ ਗੁਣਾ ਵੱਧ ਜਿਹੜਾ ਜੰਗਲ ਹੁੰਦਾ ਸੀਗਾ। ਇਸ ਲਈ ਸਾਨੂੰ ਸਾਰਿਆਂ ਨੂੰ ਆਪਣੇ ਘਰਾਂ ਦੇ ਬਾਹਰ ਸੜਕਾਂ ਦੇ ਉੱਤੇ ਕਿਤੇ ਵੀ ਜਿੱਥੇ ਜਨਤਕ ਥਾਂ ਖਾਲੀ ਮਿਲਦੀ ਆ ਉੱਥੇ ਪੌਦੇ ਲਾਉਣੇ ਚਾਹੀਦੇ ਆ, ਤਾਂ ਜੋ ਜਿਹੜੀ ਆ ਗਰਮੀ ਦਾ ਮੌਸਮ, ਪਿਛਲੇ ਸਮੇਂ 'ਚ ਤੁਸੀਂ ਦੇਖਿਆ ਵੀ ਟੈਂਪਰੇਚਰ 50% ਤੱਕ ਜਿਹੜੇ ਆ ਡਿਗਰੀ ਤੱਕ ਪਹੁੰਚ ਗਿਆ ਸੀਗਾ, ਉਹਨੂੰ ਬਚਾਉਣ ਲਈ ਜਾਂ ਉਹਨੂੰ ਮੇਨਟੇਨ ਰੱਖਣ ਲਈ, ਘੱਟ ਰੱਖਣ ਲਈ ਜਿਹੜਾ ਪੌਦੇ ਲਾਉਣੇ ਬਹੁਤ ਜ਼ਰੂਰੀ ਆ। ਔਰ ਚੇਅਰਮੈਨ ਦਿਸ਼ਾਦੀਪ NGO ਪਲਾਂਟੇਸ਼ਨ ਦਾ ਕੰਮ ਸਟਾਰਟ ਕੀਤਾ ਹੋਇਆ ਹੈ, ਇਹਦੇ ਵਿੱਚ ਸਾਡੇ ਨਾਲ ਸਹਿਯੋਗ ਦਿਓ, ਕਿਉਂਕਿ ਅੱਜ ਕੱਲ੍ਹ ਜਿਸ ਤਰ੍ਹਾਂ ਗਰਮੀ ਦਾ ਮੌਸਮ ਹੈਗਾ, ਟੈਂਪਰੇਚਰ ਬਹੁਤ ਅੱਪ ਜਾ ਰਿਹਾ ਆ। ਇਸ ਤੋਂ ਆਈ ਥਿੰਕ ਮਤਲਬ 50 ਦੇ ਕਰੀਬ ਪਹੁੰਚ ਚੁੱਕਾ ਆ। ਜੇਕਰ ਤੁਸੀਂ ਇਸ ਤਰ੍ਹਾਂ ਪਲਾਂਟਸ ਨਹੀਂ ਲਗਾਓਗੇ ਤਾਂ ਪਲਾਂਟਸ ਜਿਹੜੇ ਆ ਬਹੁਤ ਸਾਰੇ ਕੱਟੇ ਗਏ ਨੇ, ਅਤੇ ਜਿੱਥੇ ਖਾਲੀ ਜਗ੍ਹਾ ਦੇਖਦੇ ਹੋ ਪਲੀਜ਼ ਉੱਥੇ ਪਲਾਂਟਸ ਜ਼ਰੂਰ ਲਗਾਓ, ਕਿਉਂਕਿ ਜੇ ਟੈਂਪਰੇਚਰ 55 ਤੋਂ ਅੱਪ ਚਲੇ ਗਿਆ ਤਾਂ ਇਨਸਾਨ ਵਾਸਤੇ ਬਹੁਤ ਜ਼ਿਆਦਾ ਖਤਰਨਾਕ ਆ। ਜਾਨਵਰ ਜਿਹੜੇ ਆ ਉਹਨਾਂ ਦਾ ਤੁਸੀਂ ਦੇਖੋ ਕਿ ਕਿਤੇ ਜਾਨਵਰ ਬਹੁਤ ਘੱਟ ਨਜ਼ਰ ਆਉਂਦੇ, ਜਦੋਂ ਆਪਾਂ ਛੋਟੇ ਹੁੰਦੇ ਸੀ ਕਿੰਨੇ ਜਾਨਵਰ ਹੁੰਦੇ ਸੀ, ਕਿੰਨੇ ਤਰ੍ਹਾਂ ਦੇ ਹੁੰਦੇ ਸੀਗੇ। ਔਰ ਅੱਜ ਕੱਲ੍ਹ ਦੇਖੋ ਤੁਸੀਂ ਇੰਨੀ ਗਰਮੀ ਆ, ਅਤੇ ਇੱਕ ਉਹਨਾਂ ਵਾਸਤੇ ਪਾਣੀ ਜ਼ਰੂਰ ਰੱਖੋ ਅਤੇ ਇੱਕ ਇਹ ਪਲਾਂਟਸ ਜ਼ਰੂਰ ਲਗਾਓ ਪਲੀਜ਼। ਮੈਂ ਤੁਹਾਡਾ ਆਪਣਾ ਲੋਇਨ SM ਸਿੰਘ, ਅਸੀਂ ਜਾਗਦੀਆਂ ਅੱਖਾਂ ਨਾਲ ਇੱਕ ਸੁਪਨਾ ਲਿਆ ਸੀ, ਉਸ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਟੀਮ ਦਿਸ਼ਾ ਦੀ ਜਿਹੜੀ ਹੈ ਉਹ ਤਤਪਰ ਸੀ, ਤਤਪਰ ਹੈ, ਤਤਪਰ ਰਹੇਗੀ। ਸਾਡਾ ਮਿਸ਼ਨ ਸੀ ਕਲੀਨ ਜਲੰਧਰ, ਹਰਿਆ ਭਰਿਆ ਜਲੰਧਰ, ਸਾਫ਼ ਸੁਥਰਾ ਜਲੰਧਰ, ਹਰਿਆ ਭਰਿਆ ਜਲੰਧਰ। ਇਸ ਮੁਹਿੰਮ ਦੇ ਤਹਿਤ ਅਸੀਂ ਆਪਣੇ ਦੋ ਸਾਥੀਆਂ ਸਰਦਾਰ ਲਖਵਿੰਦਰ ਸਿੰਘ ਮੁਲਤਾਨੀ ਅਤੇ ਹਰਜੋਤ ਸ਼ਰਮਾ ਦੇ ਜਨਮਦਿਨ 'ਤੇ ਅਤੇ ਵਿਸ਼ਵ ਵਾਤਾਵਰਨ ਦਿਵਸ ਦੇ ਮੌਕੇ 'ਤੇ ਇਹ ਜਿਹੜੀ ਮੁਹਿੰਮ ਅੱਜ ਸ਼ੁਰੂ ਕੀਤੀ ਹੈਗੀ ਹੈ, ਇਹਦੇ ਵਿੱਚ ਅਸੀਂ ਹਰ ਆਂਗਣ ਦੇ ਵਿੱਚ, ਹਰ ਘਰ ਦੇ ਵਿੱਚ, ਹਰ ਵਿਹੜੇ ਦੇ ਵਿੱਚ ਇੱਕ ਫਲਦਾਰ ਰੁੱਖ ਜਿਹੜਾ ਉਹ ਲਾਉਣ ਦਾ ਤਹੱਈਆ ਕੀਤਾ। ਅਸੀਂ ਇਕੱਲੇ ਇਹ ਕੰਮ ਨਹੀਂ ਕਰ ਸਕਦੇ, ਇਸ ਕੰਮ ਨੂੰ ਕਰਨ ਵਾਸਤੇ ਤੁਹਾਡੇ ਸਾਥ ਦੀ ਸਾਨੂੰ ਨਿਰੰਤਰ ਜ਼ਰੂਰਤ ਪਵੇਗੀ। ਮੈਂ ਸਿਰਫ ਸੋਚਦਾ ਹੀ ਨਹੀਂ, ਮੈਂ ਕੰਮ ਕਰ ਰਿਹਾ ਹਾਂ ਔਰ ਮੈਂ ਇਸ ਕੰਮ ਦੇ ਨਾਲ ਨਾਲ ਤੁਹਾਡੇ ਕੋਲੋਂ ਆਸ ਕਰ ਸਕਦਾ ਹਾਂ ਔਰ ਆਸ ਕਰ ਰਿਹਾ ਹਾਂ ਕਿ ਅਸੀਂ ਜੇ ਭਵਿੱਖ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਖਰੀਦ ਕੇ ਆਕਸੀਜਨ ਦੇ ਸਿਲੰਡਰ ਨਹੀਂ ਰੱਖਣਾ ਚਾਹੁੰਦੇ ਤਾਂ ਨਿਸ਼ਚਿਤ ਤੌਰ 'ਤੇ ਹੀ ਤੁਹਾਨੂੰ ਇਹ ਰੁੱਖ ਜਿਹੜੇ ਨੇ ਉਹ ਲਾਉਣੇ ਪੈਣਗੇ, ਇਹਨਾਂ ਰੁੱਖਾਂ ਦੀ ਸਾਂਭ ਸੰਭਾਲ ਕਰਨੀ ਪਵੇਗੀ ਅਤੇ ਲੋਕਾਂ ਨੂੰ ਆਪਣੇ ਨਾਲ ਲੈ ਕੇ ਇਹਨੂੰ ਇੱਕ ਮੁਹਿੰਮ ਦੇ ਤੌਰ 'ਤੇ, ਇੱਕ ਲੜਾਈ ਦੇ ਤੌਰ 'ਤੇ, ਇੱਕ ਮਿਸ਼ਨ ਦੇ ਤੌਰ 'ਤੇ ਲੈਣਾ ਪਵੇਗਾ ਤਾਂ ਕਿ ਅਸੀਂ ਜੋ ਤਹੱਈਆ ਕੀਤਾ ਹੈ, ਜੋ ਫੈਸਲਾ ਕੀਤਾ ਹੈ, ਜੋ ਨਿਸ਼ਾਨਾ ਮਿੱਥਿਆ ਹੈ ਉਹਦੇ ਵੱਲ ਅਸੀਂ ਅਗ੍ਰਸਰ ਹੋ ਸਕੀਏ ਅਤੇ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਮੇਰੀ ਅਪੀਲ, ਕਿਉਂਕਿ ਮੈਂ ਜੋ ਕੰਮ ਕੀਤਾ ਹੈ ਮੈਂ ਉਸ ਤੋਂ ਬਾਅਦ ਤੁਹਾਨੂੰ ਅਪੀਲ ਕਰ ਰਿਹਾ ਹਾਂ, ਮੈਂ ਕੋਈ ਫੇਸਬੁੱਕ 'ਤੇ ਤੁਹਾਨੂੰ ਸੰਬੋਧਨ ਨਹੀਂ ਕਰ ਰਿਹਾ ਹੈਗਾ ਕਿ ਰੁੱਖ ਲਾਓ, ਮੈਂ ਰੁੱਖ ਲਾ ਕੇ ਵਿਖਾ ਰਿਹਾ ਹਾਂ ਔਰ ਇਹ ਕਰ ਰਿਹਾ ਮੇਰੇ ਸਾਥੀ ਨਾਲ, ਕੈਪਟਨ ਜਸਵਿੰਦਰ ਸਿੰਘ, ਆਪਣੇ ਸਾਡੇ ਗੁਰਬੀਰ ਚਿੰਤੂ, ਗੁਰਮੇਜ ਸਿੰਘ ਜੀ ਅਤੇ ਆਪਣੇ ਵਿਪਨ ਸਹਿਗਲ ਜੀ, ਮੇਰੀ ਧਰਮ ਪਤਨੀ ਸ਼੍ਰੀਮਤੀ ਸਰਬਜੀਤ ਕੌਰ, ਹਰਜੋਤ ਸ਼ਰਮਾ, ਲਖਵਿੰਦਰ ਸਿੰਘ ਮੁਲਤਾਨੀ, ਇਹਨਾਂ ਸਾਰਿਆਂ ਦਾ ਧੰਨਵਾਦ ਅਤੇ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਨਾਲ ਚੱਲੋ, ਸਾਡੇ ਨਾਲ ਕਦਮ ਮਿਲਾਓ ਅਤੇ ਜਲੰਧਰ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਬਣਾਓ। ਜੈ ਹਿੰਦ। ਵਾਤਾਵਰਨ ਦਿਵਸ ਜਿਹੜਾ ਆਪਾਂ ਹੁਣੇ ਹੁਣੇ ਆਪਾਂ ਮਨਾ ਕੇ ਹਟੇ ਹਾਂ, ਉਸੇ ਉਪਲਕਸ਼ ਦੇ ਵਿੱਚ ਅੱਜ ਇਸ ਸੀਜ਼ਨ ਦੇ ਜੋ ਰੁੱਖ ਲਾਉਣ ਦੀ ਮੁਹਿੰਮ ਹੈ ਉਹ ਸਾਡੇ ਲਾਇਨ ਜੀ ਇਹਨਾਂ ਵੱਲੋਂ SM ਸਿੰਘ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ ਔਰ ਪਿਛਲੇ ਸਾਲ ਦੀ ਤਰ੍ਹਾਂ ਇਹ ਇਸ ਸਾਲ ਵੀ ਬਹੁਤ ਕੋਸ਼ਿਸ਼ ਕਰ ਰਹੇ ਨੇ ਔਰ ਸਾਰਿਆਂ ਨੂੰ ਨਾਲ ਲੈ ਕੇ ਇਹ ਵੱਧ ਤੋਂ ਵੱਧ ਪੌਦੇ ਲਗਾਉਣ ਦਾ ਕੰਮ ਇਹਨਾਂ ਨੇ ਅੱਜ ਸ਼ੁਰੂ ਕਰ ਦਿੱਤਾ ਹੈ ਔਰ ਅਸੀਂ ਹਮੇਸ਼ਾ ਜਿਵੇਂ ਪਿਛਲੇ ਸਾਲ ਇਹਨਾਂ ਦਾ ਸਾਥ ਦਿੱਤਾ ਸੀ ਮੁਹੱਲੇ ਵਾਲਿਆਂ ਨੇ, ਕਲੋਨੀ ਵਾਲਿਆਂ ਨੇ, ਉਸੇ ਤਰ੍ਹਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਜਿੱਥੇ ਜਿੱਥੇ ਸਾਡਾ ਸਹਿਯੋਗ ਦੀ ਲੋੜ ਹੋਵੇਗੀ ਅਸੀਂ ਇਹਨਾਂ ਦੇ ਨਾਲ ਹਾਂ। ਔਰ ਰੁੱਖ ਲਾਉਣਾ ਕਿਉਂ ਜ਼ਰੂਰੀ ਨੇ ਆਪਾਂ ਸਾਰੇ ਜਾਣਦੇ ਹਾਂ ਕਿ ਬਾਜ਼ਾਰ ਦੇ ਵਿੱਚ AC ਮੁੱਕ ਗਏ ਮਾਰਕੀਟ ਦੇ ਵਿੱਚ, ਪਰ ਗਰਮੀ ਨੇ ਆਪਣਾ ਪ੍ਰਕੋਪ ਜਾਰੀ ਰੱਖਿਆ ਹੈ। ਜੇ ਇਸੇ ਤਰ੍ਹਾਂ ਇਹ ਵੱਧਦਾ ਰਿਹਾ ਤਾਂ AC ਵੀ ਕਿਸੇ ਦਿਨ ਫੇਲ ਹੋ ਜਾਣਗੇ, ਇਹ ਪਿਘਲ ਕੇ ਥੱਲੇ ਡਿੱਗ ਪੈਣਗੇ ਔਰ ਫਿਰ ਸਾਡਾ ਕੀ ਹਾਲ ਹੋਏਗਾ ਇਹ ਆਪਾਂ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਸੋ ਘੱਟੋ ਘੱਟ ਜੇ ਹੋਰ ਕੁਝ ਨਹੀਂ ਆਪਾਂ ਕਰ ਸਕਦੇ ਤਾਂ ਯਾਰ ਘੱਟੋ ਘੱਟ ਆਪਣੇ ਵਾਸਤੇ ਇੱਕ ਰੁੱਖ, ਜਦੋਂ ਅਸੀਂ ਇਸ ਦੁਨੀਆ ਤੋਂ ਜਾਣਾ ਹੈ ਉਸ ਵੇਲੇ ਵੀ ਸਾਨੂੰ ਇੱਕ ਰੁੱਖ ਦੀ ਲੱਕੜ ਦੀ ਲੋੜ ਪੈਣੀ ਹੈ, ਘੱਟੋ ਘੱਟ ਇੱਕ ਰੁੱਖ ਆਪਣੇ ਵਾਸਤੇ ਜ਼ਰੂਰ ਲਾ ਕੇ ਜਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡਾ ਇਹ ਲਾਸਟ ਰਾਈਟ ਹੋਣੇ ਨੇ ਉਹਨਾਂ ਨੂੰ ਕਰਨ ਦੇ ਵਿੱਚ ਸਾਡੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਹ ਨਾ ਹੋਵੇ ਕਿ ਬਾਜ਼ਾਰ ਵਿੱਚੋਂ ਲੱਕੜਾਂ ਹੀ ਮੁੱਕ ਜਾਣ ਔਰ ਹਨ ਅਸੀਂ ਇਸੇ ਤਰ੍ਹਾਂ ਹੀ ਇਸ ਦੁਨੀਆ ਦੇ ਉੱਤੋਂ ਕੂਚ ਕਰ ਜਾਈਏ। ਸਰੀਰ ਦਾਨ ਕਰਦੇ ਹੋ ਜੀ। ਸੋ ਮੇਰੀ ਇਹ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਰੁੱਖ ਲਾਉਣੇ ਨੇ ਔਰ ਇਹਨਾਂ ਦੇ ਨਾਲ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਸਹਿਯੋਗ ਦੇਵਾਂਗੇ ਔਰ ਇਹ ਮੇਰੀ ਬੇਨਤੀ ਹੈ ਕਿ ਹਰ ਘਰ ਦੇ ਵਿੱਚ ਘੱਟੋ ਘੱਟ ਇੱਕ ਨਹੀਂ ਦੋ ਰੁੱਖ ਜ਼ਰੂਰ ਹੋਣੇ ਚਾਹੀਦੇ ਆ, ਇਹ ਮੇਰੀ ਬੇਨਤੀ ਹੈ। ਔਰ ਮੈਂ ਆਖਰ ਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਸਾਨੂੰ ਇਹ ਮੌਕਾ ਦਿੱਤਾ ਹੈ ਔਰ ਅਸੀਂ ਇੱਕ ਵਾਰੀ ਫਿਰ ਇਹਨਾਂ ਦੇ ਨਾਲ ਖੜੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਖੜੇ ਰਹਾਂਗੇ। ਧੰਨਵਾਦ ਜੀ। ਪ੍ਰਸਿੱਧ ਸਮਾਜ ਸੇਵਕ ਵੈਭਵ ਸ਼ਰਮਾ ਕੀ ਮਾਤਾ ਰੀਟਾ ਸ਼ਰਮਾ ਜੀ ਕਾ ਗਤ ਦਿਵਸ ਆਕਸਮਿਕ ਨਿਧਨ ਹੋ ਗਿਆ ਥਾ। ਉਨਕੀ ਰਸਮ ਕਿਰਿਆ ਏਵਮ ਸ਼ਰਧਾਂਜਲੀ ਸਭਾ ਸ਼੍ਰੀ ਦੇਵੀ ਤਾਲਾਬ ਮੰਦਿਰ ਸਥਿਤ ਸ਼੍ਰੀ ਰਾਮ ਹਾਲ ਮੇ ਕੀ ਗਈ, ਜਿਸਮੇ ਪੂਜਨੀਯ ਪੰਡਿਤ ਗੁਲਸ਼ਨ ਸ਼ਰਮਾ ਨੇ ਰੱਖੇ ਗਏ ਸ਼੍ਰੀ ਗਰੁੜ ਪੁਰਾਣ ਜੀ ਕੇ ਪਾਠ ਕਾ ਭੋਗ ਡਾਲ ਕਰ ਸਵਰਗੀਯ ਰੀਟਾ ਸ਼ਰਮਾ ਕੀ ਆਤਮਿਕ ਸ਼ਾਂਤੀ ਕੇ ਲੀਏ ਪ੍ਰਾਰਥਨਾ ਕੀ। ਇਸ ਅਵਸਰ ਪਰ ਸ਼੍ਰੀ ਦੇਵੀ ਤਾਲਾਬ ਮੰਦਿਰ ਕੇ ਮਹਾਸਚਿਵ ਰਾਜੇਸ਼ ਵਿਜ, ਕੈਸ਼ੀਅਰ ਪਵਿੰਦਰ ਬਹਿਲ, ਵਿਧਾਇਕ ਬਾਵਾ ਹੇਨਰੀ, ਪੂਰਵ ਵਿਧਾਇਕ ਕ੍ਰਿਸ਼ਨਦੇਵ ਭੰਡਾਰੀ, ਭਾਜਪਾ ਨੇਤਾ ਅਮਰਜੀਤ ਸਿੰਘ ਅਮਰੀ, ਪੂਰਵ ਸਾਂਸਦ ਸੁਸ਼ੀਲ ਰਿੰਕੂ, ਆਪ ਨੇਤਾ ਗੁਰਚਰਨ ਸਿੰਘ ਚੰਨੀ, ਆਪ ਨੇਤਾ ਬੋਬੀ ਜਲ, ਸੀਨੀਅਰ ਆਪ ਨੇਤਾ ਏਵਮ ਸਫਾਈ ਕਮਿਸ਼ਨ ਪੰਜਾਬ ਕੇ ਚੇਅਰਮੈਨ ਚੰਦਰ ਗਰੇਵਲ, ਪੂਰਵ ਵਿਧਾਇਕ ਰਾਜਿੰਦਰ ਬੇਰੀ, ਅਨਿਲ ਕੁਮਾਰ, ਬੱਬਲ ਕੁਮਾਰ, ਭਾਜਪਾ ਨੇਤਾ ਅਜੇ ਚੋਪੜਾ, ਭਾਜਪਾ ਨੇਤਾ ਅਨਿਲ ਸੱਚਰ, ਪੂਰਵ ਪਾਰਸ਼ਦ ਰਾਜਵਿੰਦਰ ਰਾਜਾ, ਪੂਰਵ ਪਾਰਸ਼ਦ ਰੀਤਾ ਸ਼ਰਮਾ, ਨੀਰੂ ਅਰੋੜਾ, ਰਮਨ ਸ਼ਰਮਾ, ਰਾਜੂ ਸ਼ਰਮਾ, ਅਸ਼ਵਨੀ ਸ਼ਰਮਾ, ਅਨੂਪ ਸ਼ਰਮਾ, ਸੁਨੀਲ ਮਲਹੋਤਰਾ, ਮਹੰਤ ਅਸ਼ੋਕ ਸ਼ਰਮਾ, ਅਮਿਤ ਗੁਪਤਾ, ਅਨਿਲ ਨਿਸ਼ਚਲ, ਦੀਪਕ ਮਲਹੋਤਰਾ, ਯਾਦਵ ਖੋਸਲਾ, ਮਹੰਤ ਅਸ਼ਵਨੀ ਪ੍ਰੇਮੀ, ਵਿਸ਼ਵ ਸ਼ਰਮਾ, ਮਹਿੰਦਰ ਪ੍ਰਭਾਕਰ ਸਹਿਤ ਸ਼ਹਿਰ ਕੇ ਰਾਜਨੀਤਿਕ, ਸਮਾਜਿਕ ਵ ਧਾਰਮਿਕ ਵਰਗ ਸੇ ਜੁੜੇ ਲੋਗੋ ਨੇ ਪਹੁੰਚ ਕਰ ਸਵਰਗੀਯ ਰੀਤਾ ਸ਼ਰਮਾ ਕੋ ਸ਼ਰਧਾਂਜਲੀ ਭੇਂਟ ਕੀ। ਨੰਬਰ 3 ਸ਼ਮਸ਼ਾਨ ਬੇਟਾ ਜੀ, ਸੁਣਿਆ ਤੇ ਕਿ ਤੂੰ ਡੈਡ ਬੋਡੀ ਲੈ ਕੇ ਮਾਂ ਦੀ ਸ਼ਮਸ਼ਾਨ ਦੇ ਵਿੱਚ ਐਂਟਰੀ ਕੀਤੀ, ਮੈਂ ਦੱਸ ਤੈਨੂੰ ਕਿੰਨਾ ਗਿਆਨ ਹੋ ਗਿਆ। ਇਹ ਬੰਦੇ ਦੀ ਜ਼ਿੰਦਗੀ ਦੱਸੋ, ਇਹ ਬੰਦੇ ਦੀ ਜ਼ਿੰਦਗੀ ਹੈ ਇੱਕ ਮਿੰਟ ਚ ਲੈ ਕੇ ਸੀ ਆ ਕੇ ਦੇਖੋ ਗੱਲ ਕਿੰਨੀ ਛੋਟੀ ਤੇ ਗਿਆਨ ਕਿੰਨਾ ਵੱਡਾ ਦੱਸਿਆ। ਇੱਕ ਹੁੰਦਾ ਹੈ ਸੋਧ, ਇੱਕ ਹੁੰਦਾ ਗਿਆਨ।
ज्ञान बेटी उत्पन्न, सूरज उदय होता है रमन जी, अंधेरा दूर हो जाता है राजू जी। और जिस स्वागत है एक ज्योत है, अबेटा तो ज्योत जगाई, लाइट दे दी, प्रकाश के ज्योत थल्ले की अंधेरा। असी ब्राह्मण लोग बड़े बड़े स्टेजा पे बैठ के लोगों को ज्ञान बाबा ही देते हैं, कभी अपने अंदर छाती मारी बराबरे को देखन चला बुरा ना देखा कोई, अपने ने देखे तो भाई हम सब बुरा ना। असी रब की पुलिस है, असी लोगों के रोड़े इकट्ठे करने का ठेका लिया, जो करेगा सो हरे संस्कार। बाबा जी कई बार गल होंगी है, बड़ी सरकार का कोई गल होंगी है, ये दसो संस्कार के किन्ने मित्र रमन राजू शर्मा से कई बार बैठे अपनी गल भी करते हैं, संस्कार के लगने 45 मिनट ते असी 5 मिनट संस्कार करते हैं। गर्मी है जी, आचार की सोटी सोटी लाने का मतलब ਉਹਨੂੰ ਕਹਿੰਦੇ ਤੇਰੀ ਪਾਠੀ ਪਾਲ ਕੇ ਇੱਕ ਪ੍ਰਾਣੀ ਦੀ ਗੁਰੂ ਆਗਿਆ ਦੇ, ਜੇ ਆਗਿਆ ਨਹੀਂ ਦੇਣਗੇ ਅਸੀਂ ਕਿੱਦਾਂ ਆਵਾਂਗੇ। ਲਓ ਜੀ ਸੋਟੀ ਲਓ ਜੀ, ਲਓ ਜੀ ਤੋੜ ਦਿਓ ਜੀ, ਬ੍ਰਹਮ ਵਾਕ ਵਿਸ਼ਨੂੰ ਵਾਕ ਅਤਰਾਇਆ ਤੱਤਰ ਗਿਆ ਵੀ ਜਿੱਧਰੋਂ ਪ੍ਰਾਣੀ ਹੈ ਤਾਂ ਸਾਰੀ ਦੁਨੀਆਂ ਨੂੰ ਪਤਾ ਹੈ। ਬਾਬਾ ਜੀ ਦੇ ਬਦੋਰ ਅਗਲੀ ਗੱਲ ਨਹੀਂ ਕਿ ਜਿੱਧਰੋਂ ਇਨਸਾਨ ਆਇਆ ਹੈ ਪਹੁੰਚਣਾ ਉਸੇ ਅਸਥਾਨ ਤੇ ਹੈ, ਚਾਹੇ ਕਿਸੇ ਤਰੀਕੇ ਵੀ ਤੁਸੀਂ ਇਸ ਦਾ ਪ੍ਰਮਾਣ ਦੇ ਸਕਦੇ ਹੋ। ਲੇਕਿਨ ਜਿਸ ਵਕਤ ਬਾਹਰ ਆਉਂਦੇ ਹੈ ਫਿਰ ਕੀ ਕਹਿੰਦੇ ਹੈ, ਲੋਕਾਂ ਦੇ ਨਾਲ ਜੋ ਹੋਗਾ ਦੇਖਾ ਜਾਏਗਾ। ਨੰਬਰ 4 ਇੱਕ ਸੰਗ, ਗੁਰਬਾਣੀ ਦਾ ਸ਼ਬਦ ਹੈ, ਗੁਰਬਾਣੀ ਦੇ ਫੈਨ ਕਈ ਵਾਰੀ ਬਾਬਾ ਜੀ ਦੱਸਿਆ ਔਰ ਕਈ ਵਾਰੀ ਬੜੀ ਸਰਕਾਰ ਕੋਲ ਵੀ ਬਹਿ ਕੇ ਅਸੀਂ ਕਹਿੰਦੇ ਹਾਂ ਕਿ ਸੰਗ ਸਖਾ ਸਭ ਤਜ ਗਈਓ ਕਹੋ ਨਾ ਨਿਭਿਓ ਸਾਥੇ ਕਹੋ ਨਾਨਕ ਇਸ ਵਿਪਤ ਮੇਂ ਏਕ ਏਕ ਰਘੁਨਾਥ। ਅੱਜ ਕੰਮ ਕੀ ਆਏ ਸੰਗ ਦੇ ਦੁਆਰਾ, ਪਹਿਲੀ ਗੱਲ ਤਾਂ ਕਿਸੇ ਵੀ ਸ਼ੋਕ ਸਭਾ ਵਿੱਚ ਜਾਓ ਕਿ ਗੱਲਾਂ ਨਹੀਂ ਕਰਨੀਆਂ ਪ੍ਰਾਣੀ ਦੇਖ ਲਿਆ, 17 ਦਿਨ ਤੱਕ ਪ੍ਰਾਣੀ ਥਰ ਦੇ ਵਿੱਚ ਰਹਿੰਦੇ, ਗਰੜ ਪ੍ਰਾਂਤ ਦਾ ਦੂਸਰਾ ਅਧਿਆਇ, 18ਵੇਂ ਦਿਨ ਸੁਭਾਗਯ ਗੁਰੂ ਜੀ ਚੱਲ ਕੇ 1 ਸਾਲ ਤੋਂ ਬਾਅਦ ਜਾ ਕੇ ਧਰਮ ਰਾਜ ਦੀ ਗੋਲੀ ਵਿੱਚ ਪ੍ਰਵੇਸ਼ ਕਰਦਾ ਹੈ। ਜੋ ਜੋ ਬੱਚਾ ਕਰਮ ਪਿੰਡ ਦਾਨ ਜੋ ਜੋ ਕਰਵਾਉਂਦਾ ਹੈ ਉਹੀ ਉਹਦੇ ਨਾਲ ਜਿਹੜਾ ਜਾਂਦਾ ਹੈ। ਲੇਕਿਨ ਮਹਾਰਾਜ ਨੇ ਕੀ ਕਿਹਾ, ਬੁੱਲੇ ਸ਼ਾਹ ਨੇ ਲਿਖਿਆ, ਜੇ ਤਬ ਮਿਲਦਾ ਨਹਾਤੀਆਂ ਧੋਤੀਆਂ ਮਿਲਦਾ ਕਟਵਾਹਾਂ ਮੱਛੀਆਂ, ਜੇ ਤਬ ਮਿਲਦਾ ਜੰਗਲਾਂ ਦੇ ਵਿੱਚ ਤੇ ਮਿਲਦਾ ਗੋਵਾ ਮੱਛੀਆਂ, ਜੇ ਤਬ ਮਿਲਦਾ ਮਣੀ ਪਸਾਣੀ, ਬਾਬਾ ਬੜਾ ਸਿਆਣਾ ਹੈ। ਲੈ ਪੰਡਤ ਦੇ ਸ਼ੀਰਵਾ ਦੇਵਤਾ ਮੇਰੇ ਸਾਰੇ ਕੰਮ ਵੀ ਪੂਰੇ ਹੋ ਗਏ, ਅਜੋਸ਼ੀ ਬੜਾ ਸਿਆਣਾ ਕਿਸੇ ਦੇ ਬੁੱਲੇ ਕਰ, ਅਗਰ ਕੁਛ ਹੈ ਉਸ ਪਰਮਾਤਮਾ ਇੱਕ ਓਂਕਾਰ ਤੋਂ ਲਿਖਿਆ ਗੁਰੂ ਮਹਾਰਾਜ ਨੇ, ਉਸ ਅਕਾਲ ਦੇ ਵਿੱਚ ਸਾਰਾ ਅਸੀਂ ਓਮ ਕਹਿੰਦੇ ਹਾਂ ਉਹ ਇੱਕ ਓਂਕਾਰ ਹੈ, ਇੱਕ ਓਂਕਾਰ ਦੇ ਵਿੱਚ ਸਾਰਾ ਜਿਹੜਾ ਸੰਸਾਰ ਹੈ। ਮਹਾਰਾਜ ਜੀ ਕਹਿੰਦੇ ਉਹ ਸਮਾਇਆ ਹੋਇਆ ਹੈ, ਉਹਦਾ ਸਿਮਰਨ ਕਰ, ਚਿੰਤਾ ਨਹੀਂ ਚਿੰਤਨ, ਚਿੰਤਾ ਆਪ ਨਵਾਗੀ ਤਲੇ ਬੜੇ ਬੜੇ ਅਹੰਕਾਰੀਆ ਨਾਨਕ ਗਰਵ ਗੱਲੇ। ਗੁਰੂ ਮਹਾਰਾਜ ਨੇ ਦਰਬਾਰ ਸਾਹਿਬ ਨੇ ਕਿਹਾ ਕਿ ਅਹੰਕਾਰ ਕਰਨ ਵਾਲਾ ਮਾਂ ਦੀ ਗਰਭ ਦੇ ਵਿੱਚ ਹੀ ਨਸ਼ਟ ਹੋ ਜਾਂਦਾ, ਉਹਦਾ ਸੰਸਾਰ ਦੇ ਵਿੱਚ ਕਦੀ ਜਨਮ ਦੱਸਿਆ ਨਹੀਂ ਗਾ। ਮਾਂ ਦੇ ਅੰਦਰ ਅਲੌਕਿਕ ਸ਼ਕਤੀ, ਚਲੋ ਇਹ ਦੱਸੋ ਅੰਸ਼ ਮਿਲਦੇ ਕਿੱਥੋਂ, ਸਾਨੂੰ ਸਵਾਸ ਮਿਲਦੇ ਕਿੱਥੋਂ, ਇਹ ਗੁਰਬਾਣੀ ਦਾ ਸ਼ਬਦ ਹੈ, ਕਾ ਮਾਈ ਜੁਗਤ ਵਿਹਾਈ ਤਿੰਨ ਚੇਲੇ ਪਰਵਾਨੇ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਵੇ ਦੀ ਮਾਂ। ਸ਼ਬਦ ਪੜ੍ਹ ਲਿਆ, ਸ਼ਬਦ ਦੀ ਬਾਬਾ ਜੀ ਆਪਣਾ ਕੈਲਕੂਲੇਸ਼ਨ ਕੀ ਹੈ, ਜਿਸ ਅਲੌਕਿਕ ਸ਼ਕਤੀ ਕੋਲੋਂ ਚੰਦ ਸਵਾਸ ਮਿਲੇ ਸੰਸਾਰ ਵਿੱਚ ਆਣ ਕੇ ਜਨਮ, ਇਹ ਗੱਲ ਬਹੁਤ ਦੱਸੀ ਹੈ, ਸੰਤਾਨ ਨਾ ਹੋਵੇ ਇੱਕ ਦੁੱਖ ਹੈ,
ਕਿਉਂਕਿ ਮਰ ਜਾਵੇ ਬੰਦਾ ਤਾਂ ਮਰ ਜਾਂਦਾ ਹੈ। ਭਾਰੀ ਜਵਾਨੀ ਅੱਜ ਤਾਂ ਮਾਂ ਦਾ ਦੇਖਣ ਦਾ ਟਾਈਮ ਸੀ। ਵੈਭਵ ਦੇ ਸਿਰ ਦੇ ਉੱਤ ਤੋਂ ਪਹਿਲਾਂ ਪਿਤਾ ਦਾ ਸਾਇਆ ਚਲਾ ਗਿਆ। ਅੱਜ ਮਾਂ ਦਾ ਇੱਕ ਪਿਆਰ ਬਣਿਆ, ਚਾਹੇ ਬਿਮਾਰ ਨਹੀਂ ਹੋਵੇ, 20 ਸਾਲ ਤੱਕ ਬਿਸਤਰ ਤੇ ਪਿਆ ਹੋਵੇ, ਅਸੀਂ ਫਿਰ ਵੀ ਨਾਲ ਮਾਂ ਨੂੰ ਕੁਛ ਕਰਨੇ ਆ। ਬੰਦਾ ਚਲਾ ਹੀ ਗਿਆ, ਕੁਛ ਸਵਾਸ ਮਿਲੇ। ਅੱਜ ਪੁੱਤਰ ਦਾ ਇਹੀ ਕਹਿੰਦਾ ਕਿ ਪ੍ਰਭੂ ਨੇ ਕਹਿੰਦਾ ਮਹਾਰਾਜ ਇਹ ਗਰਭ ਪ੍ਰਾਣ ਦੇ ਸੋਲਵੀਂ ਹੈ, ਇੱਕ ਸ਼ਬਦ ਆਉਂਦਾ ਕਾਲ ਨੂੰ ਕੋਈ ਚਿੰਤ ਨਹੀਂ ਸਕਿਆ। ਕਾਲ ਦੇ ਵਿੱਚ ਤੱਕ ਕਾਲ ਪ੍ਰਿਥਵੀ ਕੋ ਪੁੱਛ ਸਕਦਾ। ਇਕੱਤਰ ਹੋਈ ਸਾਧ ਸੰਗਤ ਜੀ, ਜੈ ਸ਼੍ਰੀ ਰਾਮ। ਮਾਵਾਂ ਠੰਡੀਆਂ ਛਾਵਾਂ, ਮਾਂ ਦੇ ਰਿਸ਼ਤੇ ਬਾਰੇ ਪੰਡਿਤ ਜੀ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਵਰਣਨ ਕੀਤਾ ਹੈ। ਮਾਂ ਜਿੰਨਾ ਲਫ਼ਜ਼ ਛੋਟਾ ਹੈ, ਓਨਾ ਹੀ ਰਿਸ਼ਤਾ ਉੱਚਾ ਤੇ ਸੁੱਚਾ ਹੈ। ਮਾਂ ਤੋਂ ਪਵਿੱਤਰ ਰਿਸ਼ਤਾ ਕੋਈ ਵੀ ਨਹੀਂ। ਵੈਭਵ ਜੀ ਤੇ ਮਾਤਾ ਜੀ ਦਾ ਚਲੇ ਜਾਣਾ ਸਾਰੇ ਪਰਿਵਾਰ ਲਈ ਬਹੁਤ ਦੁਖਦਾਈ ਹੈ। ਵੈਭਵ ਜੀ ਅੱਜ ਇਸ ਸਮਾਜ ਦੇ ਵਿੱਚ ਜੇ ਵਿਚਰ ਰਹੇ ਨੇ, ਚੰਗਾ ਕੰਮ ਕਰ ਰਹੇ ਨੇ, ਤਾਂ ਇਹ ਸਿੱਖਿਆਵਾਂ ਉਸ ਮਾਤਾ ਕੋਲੋਂ ਮਿਲੀਆਂ ਹੋਈਆਂ। ਮਾਤਾ ਜੀ ਨੇ ਇਹ ਸਿੱਖਿਆਵਾਂ ਦਿੱਤੀਆਂ ਤਾਂ ਵੈਭਵ ਜੀ ਇਹ ਕੰਮ ਕਰ ਰਹੇ। ਮਾਂ ਦੀ ਤੁਲਨਾ ਜਿਹੜੀ ਹੈ ਉਹ ਬਹੁਤ ਸਾਰੇ ਕਵੀਆਂ ਨੇ, ਕਿਸੇ ਨੇ ਸਵਰਗ ਦੇ ਨਾਲ ਕੀਤੀ ਹੈ, ਕਹਿੰਦੇ ਨੇ ਕਿਸੇ ਪੰਜਾਬੀ ਕਵੀ ਨੇ ਲਿਖਿਆ, ਮਾਂ ਦੀਆਂ ਪਛਾਵਾਂ ਬੂਟਾ ਨਜ਼ਰ ਨਾ ਆਏ, ਜਿਸ ਤੋਂ ਛਾਂ ਉਧਾਰੀ ਲੈ ਰੱਬ ਨੇ ਸਵਰਗ ਸਦਾਏ। ਮਾਂ ਦੀ ਗੋਦ ਦਾ ਜਿਹੜਾ ਸੁੱਖ ਹੈ ਉਹ ਸਵਰਗ ਵਰਗਾ ਵਰਣਨ ਕੀਤਾ ਗਿਆ। ਜੇ ਅਸੀਂ ਗੱਲ ਕਰੀਏ, ਸਭ ਤੋਂ ਮਿੱਠਾ ਤੇ ਸਭ ਤੋਂ ਸ਼ਕਤੀਸ਼ਾਲੀ ਸ਼ਬਦ ਹੈ। ਇਨਸਾਨ ਜਿਸਲੇ ਕਿਸੇ ਵੀ ਸੰਕਟ ਹੁੰਦਾ, ਕਿਸੇ ਵੀ ਤਕਲੀਫ ਹੁੰਦਾ, ਉਸਨੇ ਆਪਣੀ ਮਾਂ ਨੂੰ ਯਾਦ ਕਰਦਾ ਜਾਂ ਆਪਣੇ ਇਸ ਨੂੰ ਯਾਦ ਕਰਦਾ ਵਾ, ਇਸਕੇ ਮਾਤੀ ਦੇ ਉੱਪਰ ਕਿ ਅਸੀਂ ਮਾਂ ਨੂੰ ਦੇਵਤਾ ਤੋਂ ਉੱਪਰਲਾ ਦਰਜਾ ਦਿੰਦੇ ਹਾਂ। ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਮਾਂ ਬੱਚੇ ਨੂੰ ਬੋਲਣਾ ਸਿਖਾਉਂਦੀ ਹੈ, ਮਾਂ ਹੀ ਬੱਚੇ ਨੂੰ ਸੰਸਕਾਰ ਦਿੰਦੀ ਹੈ, ਮਾਂ ਆਪ ਗਿੱਲੇ 'ਤੇ ਬਹਿ ਕੇ ਬੱਚੇ ਨੂੰ ਸੁੱਕੇ 'ਤੇ ਪਾਉਂਦੀ ਹੈ ਕਿ ਮਾਂ ਤੇਰੀਆਂ ਸੰਸਾਰ ਜਨਮ ਮਿਲ ਗਏ ਸਨ। ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਦੁਨੀਆ ਵਾਲਿਓ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਮਾਂ ਦੀ ਜਿੰਨੀ ਮਰਜ਼ੀ ਤਾਰੀਫ ਕਰ ਘੱਟ ਹੈ। ਕਿਸੇ ਸ਼ਾਇਰ ਨੇ ਕਿਹਾ ਕਿ ਮਾਂ ਦੇ ਚਰਨਾਂ ਦੇ ਵਿੱਚ ਸਵਰਗਾਂ ਦਾ ਨਜ਼ਾਰਾ ਹੁੰਦਾ। ਅੱਜ ਇਸ ਪਰਿਵਾਰ ਤੋਂ ਮਾਂ ਦਾ ਨਿੱਕਾ ਅਤੇ ਪਿਆਰਾ ਸਾਇਆ ਉੱਠ ਗਿਆ, ਲੇਕਿਨ ਮਾਤਾ ਜੀ ਦਾ ਅਸ਼ੀਰਵਾਦ ਹਮੇਸ਼ਾ ਇਸ ਪਰਿਵਾਰ 'ਤੇ ਬਣਿਆ ਰਹੇਗਾ, ਐਸਾ ਮੈਨੂੰ ਥੋੜ੍ਹਾ ਵਿਸ਼ਵਾਸ ਹੈ। ਮਾਤਾ ਜੀ ਧਰਮ ਪ੍ਰਾਇਣ ਸੀ, ਸਮਾਜ ਸੇਵੀ ਸੀ। ਉਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਔਲਾਦ ਦੇ ਕੇ ਗਏ ਹੈ, ਬੇਟੇ ਬਹੁਤ ਹੀ ਨੇਕ ਹੈ, ਬਹੁਤ ਹੀ ਸੰਯੋਗੇ ਹੈ ਔਰ ਬਹੁਤ ਹੀ ਧਾਰਮਿਕ ਹੈ। ਮਾਤਾ ਜੀ ਦੇ ਅੰਤਿਮ ਸ਼ੋਕ ਸਭਾ ਦੇ ਵਿੱਚ ਇਕੱਠੇ ਹੋਏ ਹੈ। ਜ਼ਿੰਦਗੀ ਦੇ ਵਿੱਚ ਮਾਂ ਦਾ ਪਿਆਰ ਇੱਕ ਟੁੱਟ ਪਿਆਰ ਹੁੰਦਾ। ਉਹ ਮਾਂ ਜੀ ਨੇ ਸਾਨੂੰ ਜਨਮ ਦਿੱਤਾ, ਬਚਪਨ ਦੇ ਵਿੱਚ ਬੜੇ ਲਾਡਾਂ ਚਾਵਾਂ ਪਿਆਰਾਂ ਦੇ ਨਾਲ ਆਪਣੀ ਗੋਦ ਦੇ ਵਿੱਚ ਬਹਾ ਕੇ ਪੜ੍ਹਾਇਆ ਲਿਖਾਇਆ, ਜਵਾਨੀ ਤੱਕ ਲੈ ਕੇ ਆਉਂਦਾ। ਉਹ ਜਦੋਂ ਮਾਂ ਦਾ ਸਾਇਆ ਸਿਰ ਤੋਂ ਚਲੇ ਜਾਂਦਾ, ਇਸ ਤੋਂ ਦੁੱਖ ਦੀ ਘਟਨਾ ਜ਼ਿੰਦਗੀ ਦੇ ਵਿੱਚ ਕੋਈ ਹੋਰ ਨਹੀਂ ਹੁੰਦੀ। ਲੇਕਿਨ ਪਰਮਾਤਮਾ ਦਾ ਭਾਣਾ, ਤੇਰਾ ਭਾਣਾ ਮੇਠਾ ਲੱਗੇ, ਪਰਮਾਤਮਾ ਦੇ ਅੱਗੇ ਕਿਸੇ ਦਾ ਜੋਗ ਨਹੀਂ ਚੱਲਦਾ। ਇਸ ਪਰਿਵਾਰ ਨੇ, ਇਹਨਾਂ ਦੇ ਭਾਈਆਂ ਨੇ, ਇਹਨਾਂ ਦੀਆਂ ਪਤਨੀਆਂ ਨੇ,
ਅੱਜ ਦੇ ਯੁੱਗ ਦੇ ਵਿੱਚ ਮਾਂ ਬਾਪ ਦੀ ਸੇਵਾ ਕਰਨਾ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ। ਔਰ ਉਸ ਪਿਤਾ ਪਰਮਾਤਮਾ ਵੀ ਦੇਖਦਾ ਹੈ ਕਿ ਕਿਹੜੇ ਪਰਿਵਾਰ ਕਿਹੜੇ ਬੇਟੇ ਬੇਟੀਆਂ ਆਪਣੇ ਮਾਂ ਬਾਪ ਦੀ ਸੇਵਾ ਕਰਦੇ ਆ। ਉਹ ਸਾਡੇ ਬੱਚੇ ਵੀ ਦੇਖਦੇ ਆ ਕਿ ਸਾਡੇ ਪਿਤਾ ਜੀ ਸਾਡੀ ਮਾਂ ਦੀ ਸੇਵਾ ਕਰਦੇ ਕਿ ਨਹੀਂ ਕਰਦੇ, ਅਤੇ ਜੇ ਅਸੀਂ ਨਹੀਂ ਸੇਵਾ ਕਰਾਂਗੇ ਤਾਂ ਆਉਣ ਵਾਲੇ ਸਾਡੇ ਬੱਚੇ ਵੀ ਸਾਡੀ ਸੇਵਾ ਨਹੀਂ ਕਰਦੇ। ਤੋ ਸਾ ਇਸ ਪਰਿਵਾਰ ਨੇ ਇਹਨਾਂ ਬੇਟਾ ਬੇਟੀਆਂ ਨੇ ਵਾਕਈ ਮਾਤਾ ਜੀ ਦੀ ਬੜੀ ਸੇਵਾ ਕੀਤੀ ਹੈ। ਤੋ ਮੈਂ ਉਸ ਪਰਮਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਉਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇਣ ਔਰ ਪਿੱਛੇ ਪਰਿਵਾਰ ਨੂੰ ਪਾਣਾ ਦਿੱਤਾ। ਔਰ ਅੰਤ ਮੇਂ ਹਲਚਲ ਕੀ ਗਤੀਵਿਧੀਆਂ ਪਰ ਇੱਕ ਵਾਰ ਫਿਰ ਸੇ ਨਜ਼ਰ ਡਾਲਤੇ ਹੈ। अमृतसर में LIC हाउसिंग फाइनेंस लिमिटेड के बोर्ड ऑफ डायरेक्टर्स ने एक बैठक में अपने परिणाम की दी जानकारी। अमृतसर के राजीव गांधी नगर लोहगढ़ चौक स्थित शनि मंदिर में धूमधाम व श्रद्धा पूर्वक मनाया गया शनि जयंती का पर्व। इसी के साथ ही अब तक की गतिविधियां समाप्त होती हैं और ताजा जानकारी के लिए देखते रहिए हलचल।